ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ। ਤੇ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਟਰੈਕਟਰ ਮੰਡੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਬਹੁਤ ਪਿਆਰ ਦੇ ਰਹੇ ਹੋ ਚੈਨਲ ਨੂੰ, ਤੁਹਾਡੇ ਕਰਕੇ ਚੱਲ ਰਿਹਾ ਹੈ। ਤੇ ਭਾਜੀ ਜਿਹੜਾ ਤੁਸੀਂ 855 ਟਰੈਕਟਰ ਦੇਖ ਰਹੇ ਹੋ, ਇਹਦੀ ਪਿਛਲੀ ਵੀਡੀਓ 'ਚ ਡਿਟੇਲ ਸੀ ਜਿਹੜੀ ਗਲਤ ਹੋ ਗਈ ਸੀ ਸਾਰੀ। ਸੌਫਟਵੇਅਰ 'ਚ ਥੋੜ੍ਹੀ ਦਿੱਕਤ ਆ ਗਈ ਸੀਗੀ, ਜਿਸ ਕਰਕੇ ਕੁਛ ਵੀ ਚੇਂਜ ਨਹੀਂ ਹੋਇਆ। ਕਈ ਵਾਰੀ ਹੋ ਜਾਂਦਾ ਹੁੰਦਾ ਸੌਫਟਵੇਅਰ 'ਚ ਦਿੱਕਤ ਆਉਣ ਕਰਕੇ ਜਿਹੜੀ ਡਿਟੇਲ ਅਸੀਂ ਲਿਖਦੇ ਹਾਂ ਉਹ ਚੇਂਜ ਨਹੀਂ ਹੁੰਦੀ, ਉਹੀ ਰਹਿ ਜਾਂਦੀ ਹੈ। ਅਤੇ ਹੁਣ ਆਹ ਡਿਟੇਲ ਜਿਹੜੀ ਸਹੀ ਹੈ, ਇਹਨੂੰ ਫ਼ੋਨ ਕਰ ਸਕਦੇ ਹੋ ਅਤੇ ਟਰੈਕਟਰ ਲਈ ਡੀਲ ਕਰ ਸਕਦੇ ਹੋ। ਅਤੇ ਜਿਹੜੇ ਮੇਰੇ ਵੀਰ ਨਵੇਂ ਨੇ ਚੈਨਲ 'ਤੇ, ਪਹਿਲਾਂ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਥੱਲੇ ਲਾਲ ਰੰਗ ਦਾ ਬਟਨ ਹੈ, ਉਹਨੂੰ ਦੱਬ ਲਿਓ। ਨਾਲ ਹੀ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਲਿਓ। ਜਦੋਂ ਵੀ ਅਸੀਂ ਵੀਡੀਓ ਪਾਵਾਂਗੇ ਅਤੇ ਪਾਉਣ ਸਾਰੀ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਚਲਿਆ ਜਾਵੇਗਾ ਅਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰ ਸਕੋਗੇ। ਅਤੇ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ, ਵਟਸਐਪ ਗਰੁੱਪਾਂ 'ਚ ਅਤੇ ਅੱਗੇ ਫੇਸਬੁੱਕ 'ਤੇ ਕਈ ਹੋਰ ਥਾਵਾਂ 'ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਅਤੇ ਤੁਹਾਡੇ ਕਰਕੇ ਚੈਨਲ ਚੱਲਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਨੂੰ। ਅਤੇ ਅਸੀਂ ਤੁਹਾਡੇ ਲਈ ਐਡਾਂ ਲੈ ਕੇ ਆਉਂਦੇ ਰਹਿੰਦੇ ਹਾਂ, ਵੱਖ ਵੱਖ ਤਰ੍ਹਾਂ ਦੀਆਂ ਮਸ਼ੀਨਰੀਆਂ, ਟਰਾਲੀ, ਟਰੈਕਟਰ, ਹੋਰ ਵੀ ਖੇਤੀਬਾੜੀ ਸੰਦ। ਜਿਵੇਂ ਉਹ ਰੇਹੜੀ ਦੇਖ ਰਹੇ ਹੋ, ਮੋਟਰਸਾਈਕਲ ਪਿੱਛੇ ਪੈਂਦੀ ਹੈ, ਉਹ ਰੇਹੜੀ ਹੈ। 95,000 ਦੀ ਤਲਵੰਡੀ ਸਾਬੋ ਹੈ ਜੀ। ਅਤੇ ਫ਼ੋਨ ਕਰਕੇ ਦੇਖ ਲਿਓ, ਨੰਬਰ ਸਕਰੀਨ 'ਤੇ ਸ਼ੋ ਹੋ ਰਿਹਾ। ਅਤੇ ਮੇਰਾ ਵਟਸਐਪ ਨੰਬਰ ਹੈ ਜੀ 769663 29488। ਆਹ ਨੰਬਰ 'ਤੇ ਤੁਸੀਂ 5 ਤੋਂ 7 ਫੋਟੋਆਂ ਭੇਜ ਸਕਦੇ ਹੋ। ਤਾਂ ਜਿਹਨੇ ਵੀ ਕੋਈ ਵੀ ਮਸ਼ੀਨਰੀ ਦੀ ਐਡ ਲਵਾਉਣੀ ਹੋਵੇ, ਮੇਰਾ ਨੰਬਰ ਹੈ ਜਿਹੜਾ ਥੱਲੇ ਚਿੱਟੇ ਅੱਖਰਾਂ 'ਚ ਚੱਲ ਵੀ ਰਿਹਾ, ਉਹਦੇ ਉੱਤੇ 5 ਤੋਂ 7 ਫੋਟੋਆਂ ਅਤੇ ਬਾਕੀ ਸਾਰੀ ਡਿਟੇਲ ਲਿਖ ਕੇ ਮੈਨੂੰ ਸੈਂਡ ਕਰ ਦਿਓ। ਮੈਂ ਤੁਹਾਡੀ ਐਡ ਜਲਦ ਤੋਂ ਜਲਦ ਆਪਣੇ YouTube ਚੈਨਲ ਟਰੈਕਟਰ ਮੰਡੀ 'ਤੇ ਲਗਾ ਦਿਆਂਗੇ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਸਾਰੀ ਦੇਖਿਆ ਕਰੋ। ਬਹੁਤ ਬਹੁਤ ਸੋਹਣੇ ਸੋਹਣੇ ਟਰੈਕਟਰ ਟਰਾਲੀਆਂ ਅਸੀਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੁਹਾਡੇ ਕਰਕੇ ਹੀ ਆਉਂਦੇ ਹਾਂ ਅਸੀਂ ਲੈ ਕੇ ਤਾਂ ਕਿ ਤੁਸੀਂ ਮੰਡੀਆਂ 'ਤੇ ਜਾ ਕੇ ਧੱਕੇ ਨਾ ਖਾਣੇ ਪੈਣ, ਜਿਹੜੇ ਕਮਿਸ਼ਨ ਦੇਣੇ ਪੈਂਦੇ ਆ ਡੀਲਰਾਂ ਨੂੰ ਉਹ ਨਾ ਦੇਣੇ ਪੈਣ। ਅਤੇ ਬਾਕੀ ਅੱਗੇ ਤੁਸੀਂ ਦੇਖ ਲਿਓ, ਸਾਰੀ ਡਿਟੇਲ ਦਿੱਤੀ ਹੁੰਦੀ ਹੈ। ਜਿਹੜੀ ਮਸ਼ੀਨਰੀ ਹੁੰਦੀ ਹੈ ਤੁਸੀਂ ਦੇਖ ਰਹੇ ਹੋ ਖੱਟੇ ਅੱਖਰਾਂ 'ਚ ਉਹਨਾਂ ਦੀ ਸਾਰੀ ਜਾਣਕਾਰੀ ਆ ਰਹੀ ਹੈ। ਅਤੇ ਆਹ ਫਿਕਸ ਰੇਟ ਨਹੀਂ ਹੁੰਦੇ ਵੀਰ ਜੀ। ਜਿਹਨੇ ਲੈਣਾ ਹੋਵੇ ਪਹਿਲਾਂ ਇੱਕ ਵਾਰੀ ਫ਼ੋਨ ਜ਼ਰੂਰ ਕਰ ਲਿਆ ਕਰੋ ਵੀਰ ਨੂੰ, ਰੇਟ ਉੱਤੇ ਥੱਲੇ ਹੋ ਜਾਂਦਾ ਹੁੰਦਾ ਮੌਕੇ 'ਤੇ। ਅਤੇ ਅੱਗੇ ਅਰਜਨ ਦੇਖ ਰਹੇ ਹੋ, ਬਹੁਤ ਸੋਹਣੇ ਕੰਡੀਸ਼ਨ ਦਾ ਟਰੈਕਟਰ ਹੈ, ਰੰਗ ਰੁੰਗ ਪੂਰਾ ਓਕੇ ਪਿਆ। ਟਰੈਕਟਰ ਦੇਖ ਰਹੇ ਹੋ ਤੁਸੀਂ 605 DI ਹੈ। ਟਾਇਰਾਂ ਦੀ ਕੰਡੀਸ਼ਨ ਗੁੱਡੀਅਰ ਦੇ ਟਾਇਰ ਹੈ, ਵਧੀਆ। ਬਾਕੀ ਸਾਰੀ ਡਿਟੇਲ ਸਾਰੀ ਲਿਖੀ ਹੋਈ ਹੈ, ਫ਼ੋਨ ਨੰਬਰ। ਅਤੇ ਅੱਗੇ ਤੁਸੀਂ ਸਾਰੇ ਮਸ਼ੀਨਰੀਆਂ ਦੇਖ ਲਿਓ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।